ਹੈਲੋ ਫਰੈਂਡਸ, ਮੈਂ ਹਰਪਿੰਦਰ ਕੌਰ। ਤੁਸੀਂ ਦੇਖ ਰਹੇ ਹੋ ਇੰਗਲਿਸ਼ ਵਿਦ ਰੂਪ। ਅੱਜ ਮੈਂ ਤੁਹਾਨੂੰ ਨੈਕਸਟ ਕਿਊ ਕਾਰਡ ਕਰਵਾਉਣ ਜਾ ਰਹੀ ਹਾਂ ਸੈਪਟੰਬਰ ਟੂ ਦਸੰਬਰ ਲਿਸਟ ਵਿੱਚੋਂ। ਡਿਸਕ੍ਰਾਈਬ ਅ ਟਾਈਮ ਵੈਨ ਯੂ ਆਰ ਵੇਟਿੰਗ ਫॉर ਸਮਥਿੰਗ ਸਪੈਸ਼ਲ ਦੈਟ ਵੁੱਡ ਹੈਪਨ। ਤੁਸੀਂ ਕੁਛ ਸਪੈਸ਼ਲ ਦੇ ਲਈ ਵੇਟ ਕਰ ਰਹੇ ਸੀ ਅਤੇ ਉਹ ਹੋਇਆ। ਕਹਿੰਦੇ ਵਟ ਯੂ ਵੇਟਡ ਫॉर, ਤੁਸੀਂ ਕੀ ਵੇਟ ਕਰ ਰਹੇ ਸੀ। ਵੇਅਰ ਯੂ ਵੇਟਡ, ਕਿੱਥੇ ਵੇਟ ਕਰ ਰਹੇ ਸੀ। ਵਾਈ, ਕਿਉਂ ਕਰ ਰਹੇ ਸੀਗੇ, ਅਤੇ ਸਪੈਸ਼ਲ ਕਿਉਂ ਸੀ। ਇਟ ਵਾਜ਼ ਸਪੈਸ਼ਲ। ਐਂਡ ਐਕਸਪਲੇਨ ਹਾਊ ਯੂ ਫੈਲਟ ਵੈਨ ਯੂ ਵਰ ਵੇਟਿੰਗ। ਅਤੇ ਕਹਿੰਦੇ ਐਕਸਪਲੇਨ ਕਰੋ ਅਤੇ ਤੁਹਾਨੂੰ ਕਿੱਦਾਂ ਦਾ ਫੀਲ ਹੋਇਆ ਸੀ। ਸੋ ਸਟਾਰਟਿੰਗ ਦੇ ਵਿੱਚ ਆਪਾਂ ਪਹਿਲਾਂ ਇੰਟਰੋਡਕਸ਼ਨ ਦੇਵਾਂਗੇ। ਕਹਿੰਦੇ ਦਿਸ ਇਜ਼ ਅ ਫੇਮਸ ਕੋਟ, ਐਵਰੀਥਿੰਗ ਹੈਪਨਸ ਔਨ ਟਾਈਮ। ਕਹਿੰਦੇ ਇਹ ਇੱਕ ਫੇਮਸ ਕੋਟ ਆ ਵੀ ਜੋ ਵੀ ਹੋਣਾ ਉਹ ਟਾਈਮ ਦੇ ਅਕੋਰਡਿੰਗ ਆਪਣੇ ਆਪ ਹੋ ਜਾਣਾ। ਕੁਝ ਵੀ ਹੈ ਕਹਿੰਦੇ ਹਰੇਕ ਚੀਜ਼ ਟਾਈਮ ਦੇ ਅਕੋਰਡਿੰਗ ਹੁੰਦੀ ਹੈ। ਵੇਟਿੰਗ ਇਜ਼ ਆਲਵੇਜ਼ ਅਨਪਲੈਜ਼ੈਂਟ ਬਟ ਵੀ ਕਾਂਟ ਅਵੋਇਡ ਇਟ। ਕਹਿੰਦੇ ਵੇਟ ਕਰਨਾ ਬਹੁਤ ਅਨਪਲੈਜ਼ੈਂਟ ਹੁੰਦਾ, ਚੰਗਾ ਨਹੀਂ ਲੱਗਦਾ, ਪਰ ਆਪਾਂ ਇਸ ਨੂੰ ਅਵੋਇਡ ਨਹੀਂ ਕਰ ਸਕਦੇ, ਕਰਨੀ ਪੈਂਦੀ ਹੈ ਵੇਟ। ਸਮਟਾਈਮਸ ਵੀ ਆਰ ਟੂ ਵੇਟ ਈਵਨ ਵੀ ਡੂ ਨੋਟ ਵਾਂਟ ਟੂ। ਕਹਿੰਦੇ ਤਾਂ ਵੀ ਸਾਨੂੰ ਕੀ ਹੈ ਵੇਟ ਕਰਨੀ ਪੈਂਦੀ ਹੈ ਜਦੋਂ ਅਸੀਂ ਵੇਟ ਕਰਨਾ ਵੀ ਨਹੀਂ ਚਾਹੁੰਦੇ ਹੁੰਦੇ। ਸੋ ਇਹ 'ਤੇ ਆਪਾਂ ਆਪਣਾ ਐਕਸਪੀਰੀਅੰਸ ਸ਼ੇਅਰ ਕਰਨਾ ਹੈ। ਕਹਿੰਦੇ ਆਈ ਹੈਵ ਵੇਟਡ ਮੈਨੀ ਟਾਈਮਸ ਫॉर ਡਿਫਰੈਂਟ ਥਿੰਗਸ। ਮੈਂ ਬਹੁਤ ਵਾਰੀ ਵੇਟ ਕੀਤੀ ਹੈ ਡਿਫਰੈਂਟ ਥਿੰਗਸ ਦੇ ਲਈ, ਬਟ ਹੇਅਰ ਆਈ ਵੁੱਡ ਲਾਈਕ ਟੂ ਟਾਕ ਅਬਾਊਟ ਦਾ ਟਾਈਮ ਵੈਨ ਆਈ ਹੈਡ ਟੂ ਵੇਟ ਫॉर ਸਮਥਿੰਗ ਸਪੈਸ਼ਲ ਵੈਨ ਆਈ ਵਾਜ਼ ਇਨ 12th ਸਟੈਂਡਰਡ। ਸੋ ਇੱਥੇ ਸਮਥਿੰਗ ਸਪੈਸ਼ਲ ਮੈਂ ਐਕਸਪਲੇਨ ਕਰਨ ਜਾ ਰਹੀ ਹਾਂ। ਦੇਅਰ ਵਾਜ਼ ਦਿਸ ਵਨ ਟਾਈਮ ਆਈ ਹੈਡ ਟੂ ਵੇਟ ਫॉर ਮਾਈ ਫਰੈਂਡਸ ਵਿਚ ਵਾਜ਼ ਸੋ ਸਪੈਸ਼ਲ। ਕਹਿੰਦੇ ਮੈਨੂੰ ਆਪਣੇ ਫਰੈਂਡਸ ਲਈ ਵੇਟ ਕਰਨੀ ਪਈ। ਸਪੈਸ਼ਲ ਕਿਸੇ ਕਹਿੰਦੇ ਇਟ ਵਾਜ਼ ਮਾਈ ਬਰਥਡੇ ਐਂਡ ਆਈ ਹੈਡ ਇਨਵਾਈਟਡ ਅ ਗਰੁੱਪ ਆਫ ਫਰੈਂਡਸ ਟੂ ਅ ਕਾਫੀ ਹਾਊਸ ਟੂ ਸੈਲੀਬ੍ਰੇਟ ਇਟ। ਕਹਿੰਦੇ ਮੇਰਾ ਜਨਮ ਦਿਨ ਸੀ ਅਤੇ ਮੈਂ ਆਪਣੇ ਕਪਲ ਆਫ ਫਰੈਂਡਸ ਨੂੰ ਕੁਛ ਨੂੰ ਬੁਲਾਇਆ ਸੀਗਾ ਸੈਲੀਬ੍ਰੇਟ ਕਰਨ ਲਈ। ਵੀ ਵਰ ਸਕੈਡਿਊਲ ਟੂ ਮੀਟ ਦੇਅਰ ਐਟ 8 ਦੈਟ ਈਵਨਿੰਗ। ਸੋ ਅਸੀਂ ਟਾਈਮ ਰੱਖਿਆ ਸੀਗਾ ਕਿ ਅਸੀਂ ਇੰਨੇ ਵਜੇ ਇਕੱਠੇ ਹੋਣਾ ਹੈ। ਐਂਡ ਆਈ ਵਾਜ਼ ਸੋ ਈਗਰ ਦੈਟ ਆਈ ਕੇਮ ਅਰਲੀ। ਕਹਿੰਦੇ ਮੈਂ ਜਲਦੀ ਆ ਗਿਆ ਸੀ। ਈਗਰ ਹੁੰਦਾ ਬਹੁਤ ਜਲਦੀ, ਠੀਕ ਹੈ। ਈਗਰਲੀ ਮਤਲਬ ਕਿ ਮੇਰੇ ਤੋਂ ਵੇਟ ਨਹੀਂ ਸੀ ਹੋ ਰਹੀ। ਸਰਟਨਲੀ ਨਨ ਆਫ ਦੈਮ ਵਰ ਦੇਅਰ। ਉਹਨਾਂ 'ਚੋਂ ਕੋਈ ਵੀ ਨਹੀਂ ਉੱਥੇ ਪਹੁੰਚਿਆ ਨਹੀਂ ਸੀ। ਬਟ ਇਟ ਵਾਜ਼ ਈਜ਼ੀ ਟੂ ਅੰਡਰਸਟੈਂਡ। ਮੇਰੇ ਲਈ ਇਹ ਸਮਝਣਾ ਈਜ਼ੀ ਸੀ ਬਿਕੋਜ਼ ਆਈ ਵਾਜ਼ ਅਰਲੀ, ਕਿਉਂਕਿ ਮੈਂ ਜਲਦੀ ਆ ਗਿਆ ਸੀ। ਹਾਊਐਵਰ ਆਈ ਵੇਟਡ ਫॉर ਹਾਫ ਐਨ ਆਵਰ। ਕਹਿੰਦੇ ਮੈਂ ਅੱਧਾ ਘੰਟਾ ਉਹਨਾਂ ਦੀ ਵੇਟ ਕੀਤੀ ਬਟ ਨੋ ਬਡੀ ਸ਼ੋਡ ਅਪ। ਕੋਈ ਵੀ ਫਿਰ ਵੀ ਕਹਿੰਦੇ ਆਇਆ ਨਹੀਂ ਸੀ। ਐਂਡ ਦੈਨ ਆਈ ਸਟਾਰਟਡ ਟੂ ਫੀਲ ਅਨਕੰਫਰਟੇਬਲ ਐਂਡ ਵਰਿਡ। ਦੈਨ ਫਿਰ ਕਹਿੰਦੇ ਮੈਂ ਕੰਫਰਟੇਬਲ, ਮੈਨੂੰ ਘੱਟ ਮਹਿਸੂਸ ਹੋਣ ਲੱਗਿਆ, ਅਨਕੰਫਰਟੇਬਲ ਫੀਲ ਕਰਨ ਲੱਗਿਆ ਐਂਡ ਵਰਿਡ, ਮੈਨੂੰ ਚਿੰਤਾ ਹੋਣ ਲੱਗੀ। ਐਜ਼ ਆਈ ਵਾਜ਼ ਲੂਜ਼ਿੰਗ ਮਾਈ ਪੇਸ਼ੈਂਸ, ਅਤੇ ਮੇਰੀ ਪੇਸ਼ੈਂਸ ਘੱਟਦੀ ਗਈ। ਆਈ ਬਿਗਨ ਟੂ ਕਾਲ ਈਚ ਆਫ ਦੈਮ। ਮੈਂ ਉਹਨਾਂ ਨੂੰ ਕਾਲ ਕਰਨੀ ਸਟਾਰਟ ਕੀਤੀ ਐਂਡ ਆਸਕ ਵਾਈ ਦੇ ਹੈਡ ਨਾਟ ਕਮ ਯੈਟ। ਅਤੇ ਪੁੱਛਣਾ ਸ਼ੁਰੂ ਕੀਤਾ ਵੀ ਤੁਸੀਂ ਕਿਉਂ ਨਹੀਂ ਆਏ। ਟੂ ਮਾਈ ਸਰਪ੍ਰਾਈਜ਼ ਕੀ ਹੋਇਆ, ਕਹਿੰਦੇ ਨਨ ਆਫ ਦੈਮ ਪਿਕਡ ਅਪ ਦਾ ਫੋਨ। ਕਿਸੇ ਨੇ ਮੇਰਾ ਫੋਨ ਨਹੀਂ ਪਿਕ ਕੀਤਾ। ਆਈ ਵਾਜ਼ ਰੀਅਲੀ ਫੈਡ ਅਪ, ਅਤੇ ਮੈਂ ਬਹੁਤ ਫੈਡ ਅਪ ਹੋ ਗਈ। ਐਜ਼ ਯੂ ਕੈਨ ਇਮੈਜਿਨ ਬਿਕੋਜ਼ ਇਟ ਵਾਜ਼ ਮਾਈ ਬਰਥਡੇ। ਕਹਿੰਦੇ ਤੁਸੀਂ ਇਮੈਜਿਨ ਕਰ ਸਕਦੇ ਹੋ ਵੀ ਜੇ ਕਿਸੇ ਦਾ ਬਰਥਡੇ ਹੋਵੇ ਅਤੇ ਉਹਦੇ ਨਾਲ ਇਸ ਤਰ੍ਹਾਂ ਹੋਵੇ। ਐਂਡ ਮਾਈ ਫਰੈਂਡਸ ਹੈਡ ਟ੍ਰੀਟਡ ਮੀ ਲਾਈਕ ਦੈਟ। I waited for a couple more minutes until I couldn't stand it anymore and decided to leave. ਕਹਿੰਦੇ ਮੈਂ ਬਹੁਤ ਮਤਲਬ ਕਿ ਹੋਰ ਮਿਨਟਸ ਵੇਟ ਕੀਤੀ ਅਤੇ ਮੈਂ ਡਿਸੀਜ਼ਨ ਲਿਆ ਕਿ ਮੈਂ ਜਾ ਰਿਹਾ ਇੱਥੋਂ। ਐਜ਼ ਸੂਨ ਐਜ਼ ਆਈ ਕਾਲ ਦਾ ਵੇਟਰ ਫॉर ਦਾ ਬਿੱਲ ਆਈ ਹਰਡ ਦਾ ਹੈਪੀ ਬਰਥਡੇ ਸੌਂਗ ਸਟਾਰਟ ਅਪ ਇਨ ਦਾ ਕਾਫੀ ਹਾਊਸ। ਦੈਨ ਫਿਰ ਮੈਂ ਕਹਿੰਦੇ ਮੈਂ ਸੌਂਗ ਸੁਣਿਆ। ਆਊਟ ਆਫ ਨੋ ਵੇਅਰ all of my friends suddenly appeared with a birthday cake। ਕਹਿੰਦੇ ਉਹ ਸਾਰੇ ਹੀ ਬਰਥਡੇ ਕੇਕ ਦੇ ਨਾਲ ਸਡਨਲੀ ਅਚਾਨਕ ਹੀ ਮਤਲਬ ਕਿ ਮੇਰੇ ਸਾਹਮਣੇ ਆ ਗਏ। ਦੇ ਹਗਡ ਮੀ, ਉਹਨਾਂ ਨੇ ਮੈਨੂੰ ਹੱਗ ਕੀਤਾ ਐਂਡ ਵਿਸ਼ਡ ਮੀ ਆ ਹੈਪੀ ਬਰਥਡੇ। ਹਰੇਕ ਨੇ ਮੈਨੂੰ ਵਿਸ਼ ਕੀਤਾ। ਇਟ ਵਾਜ਼ ਸੱਚ ਆ ਸਰਪ੍ਰਾਈਜ਼। ਮਾਈ ਐਂਗਰ ਕੁਇਕਲੀ ਗੇਵ ਵੇ ਟੂ ਲਾਫਟਰ। ਮੇਰਾ ਗੁੱਸਾ ਜਲਦੀ ਹੀ ਹਾਸੇ 'ਚ ਬਦਲ ਗਿਆ। ਐਂਡ ਵੀ ਹੈਡ ਐਨ ਅਨਫੋਰਗੇਟੇਬਲ ਨਾਈਟ ਚੈਟਿੰਗ ਅੰਟਿਲ ਦਾ ਅਰਲੀ ਆਵਰਸ, ਡਰਿੰਕਿੰਗ ਕਾਫੀ ਐਂਡ ਆਫ ਕੋਰਸ ਈਟਿੰਗ ਕੇਕ। ਸੋ ਇਹ ਸਪੈਸ਼ਲ ਥਿੰਗ ਸੀ ਜਿਸ ਲਈ ਮੈਨੂੰ ਵੇਟ ਕਰਨੀ ਪਈ ਸੀ ਆਪਣੇ ਫਰੈਂਡਸ ਦੀ। ਸੋ ਇਸ ਦੇ ਫੋਲੋਅਪਸ ਕੁਐਸਚਨ ਨੇ। ਫਸਟ ਕੁਐਸਚਨ ਹੈ ਔਨ ਵਟ ਓਕੇਜ਼ਨਸ ਡੂ ਪੀਪਲ ਯੂਜ਼ਲੀ ਨੀਡ ਟੂ ਵੇਟ। ਕਿਹੜੇ ਓਕੇਜ਼ਨ 'ਤੇ ਲੋਕਾਂ ਨੂੰ ਅਕਸਰ ਵੇਟ ਕਰਨ ਦੀ ਜ਼ਰੂਰਤ ਹੁੰਦੀ ਹੈ। ਕਹਿੰਦੇ I have accepted the act of waiting to be a part of our normal life। ਕਹਿੰਦੇ ਹਾਂਜੀ, ਇੰਤਜ਼ਾਰ ਕਰਨਾ ਇੱਕ ਆਪਣੀ ਨੋਰਮਲ ਲਾਈਫ ਦਾ ਪਾਰਟ ਹੈ। ਐਂਡ ਵੀ ਹੈਵ ਟੂ ਵੇਟ ਫॉर ਮੈਨੀ ਆਫ ਦਾ ਸਿਚੁਏਸ਼ਨਸ ਇਨ ਆਵਰ ਲਾਈਫ। ਅਤੇ ਆਪਾਂ ਨੂੰ ਬਹੁਤ ਸਾਰੀਆਂ ਸਿਚੁਏਸ਼ਨਸ ਦੇ ਵਿੱਚ ਵੇਟ ਕਰਨੀ ਪੈਂਦੀ ਆ। ਫॉर ਇੰਸਟੈਂਸ ਵੈਨ ਵੀ ਆਰਡਰ ਫੂਡ ਐਟ ਅ ਰੈਸਟੋਰੈਂਟ ਔਰ ਵੈਨ ਵੀ ਨੀਡ ਟੂ ਟਰੈਵਲ ਬਾਈ ਪਬਲਿਕ ਟਰਾਂਸਪੋਰਟ, ਠੀਕ ਹੈ। ਇਨ ਜਨਰਲ ਇਫ ਦ ਸਿਚੁਏਸ਼ਨ ਔਰ ਦਾ ਟਾਸਕ ਰਿਕੁਐਸਟ ਟੂ ਔਰ ਮੋਰ ਪੀਪਲ ਟੂ ਕੰਪਲੀਟ ਇਟ। ਜੇ ਇੱਕ ਤੋਂ ਜ਼ਿਆਦਾ ਪਰਸਨ ਨੇ ਕੰਪਲੀਟ ਕਰਨਾ ਹੁੰਦਾ ਤਾਂ ਉਸ 'ਚ ਵੀ ਆਪਾਂ ਨੂੰ ਵੇਟ ਕਰਨੀ ਪੈਂਦੀ ਹੈ।
then the waiting factor kicks in automatically. Second question है who behaves better when waiting for children or adults, ਕਹਿੰਦੇ ਕੌਣ ਮਤਲਬ ਕਿ ਵਧੀਆ ਬਿਹੇਵ ਕਰਦਾ ਜਦੋਂ ਵੇਟ ਕਰਨੀ ਹੁੰਦੀ children ਜਾਂ adults। ਸਿੰਪਲ ਜੀ ਗੱਲ ਹੈ, ਅਡਲਟਸ ਦੇ ਵਿੱਚ ਜ਼ਿਆਦਾ ਪੇਸ਼ੈਂਸ ਹੁੰਦੀ ਹੈ। ਚਿਲਡਰਨ ਕੀ ਨੇ ਅੱਜ ਕੱਲ੍ਹ ਚਾਹੁੰਦੇ ਨੇ ਹਰੇਕ ਚੀਜ਼ ਜਲਦੀ ਹੋ ਜਾਵੇ। ਨਾਓ ਡੇਜ਼ ਚਿਲਡਰਨ ਵਾਂਟ ਐਵਰੀਥਿੰਗ ਇਨ ਫਿਊ ਸੈਕਿੰਡਸ ਐਂਡ ਸੋ ਅਕੋਰਡਿੰਗ ਟੂ ਮੀ ਦੇ ਆਰ ਨਾਟ ਗੁੱਡ ਐਟ ਵੇਟਿੰਗ। ਸੋ ਮੇਰੇ ਅਕੋਰਡਿੰਗ ਉਹ ਗੁੱਡ ਨਹੀਂ ਹੁੰਦੇ ਵੇਟ ਕਰਨ 'ਚ ਬਿਕੋਜ਼ ਦੇ ਹੈਵ ਅ ਲੈਕ ਆਫ ਪੇਸ਼ੈਂਸ, ਕਿਉਂਕਿ ਉਹਨਾਂ ਦੇ ਵਿੱਚ ਬਿਲਕੁਲ ਵੀ ਪੇਸ਼ੈਂਸ ਨਹੀਂ ਹੁੰਦੀ। ਹਾਊਐਵਰ ਆਈ ਥਿੰਕ ਅਡਲਟਸ ਹੈਵ ਮੋਰ ਪੇਸ਼ੈਂਸ ਵੈਨ ਇਟ ਕਮਸ ਟੂ ਵੇਟਿੰਗ ਬਿਕੋਜ਼ ਦੇ ਆਰ ਮੋਰ ਮੈਚਿਓਰ, ਕਿਉਂਕਿ ਉਹ ਇੱਕ ਮੈਚਿਓਰ ਹੁੰਦੇ ਨੇ, ਠੀਕ ਹੈ। ਐਂਡ ਫਰੋਮ ਦੇਅਰ ਪਾਸਟ ਐਕਸਪੀਰੀਅੰਸ ਦੇ know that some things are worth the wait, ਤੇ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਜੇ ਆਪਾਂ ਵੇਟ ਕਰ ਰਹੇ ਹਾਂ ਤਾਂ ਕੁਛ ਚੰਗਾ ਹੀ ਹੋਏਗਾ। ਥਰਡ ਕੁਐਸਚਨ ਹੈ ਕਹਿੰਦੇ ਕੰਪੇਅਰ ਟੂ ਦਾ ਪਾਸਟ ਆਰ ਪੀਪਲ ਲੈਸ ਪੇਸ਼ੈਂਸ ਨਾਓ ਵਾਈ, ਕਹਿੰਦੇ ਅਗਰ ਆਪਾਂ ਪਾਸਟ ਨਾਲ ਕੰਪੈਰੀਜ਼ਨ ਕਰਕੇ ਦੇਖੀਏ ਤਾਂ ਅੱਜ ਕੱਲ੍ਹ ਲੋਕਾਂ 'ਚ ਪੇਸ਼ੈਂਸ ਘੱਟ ਹੈ, ਕਿਉਂ ਕਹਿੰਦੇ ਯੈਸ ਕਹਿੰਦੇ ਦੈਟਸ ਪ੍ਰੈਟੀ ਟਰੂ, ਕਹਿੰਦੇ ਬਿਲਕੁਲ ਸਹੀ ਗੱਲ ਹੈ। ਐਕਚੁਅਲੀ ਇਨ ਅਰਲੀਅਰ ਟਾਈਮਸ ਦੇਅਰ ਵਰ ਨੋ ਸਮਾਰਟਫੋਨਸ, ਪਿਛਲੇ ਟਾਈਮ 'ਚ ਕਹਿੰਦੇ ਸਮਾਰਟਫੋਨਸ ਨਹੀਂ ਹੁੰਦੇ ਸੀ, ਨੋ ਮੈਟਰੋ ਨੋ ਫਲਾਈਟਸ, even because of which people had a tendency to wait, they had enough patience inside them, ਕਹਿੰਦੇ ਉਹਨਾਂ ਨੂੰ ਪਤਾ ਹੁੰਦਾ ਸੀ ਕਿ ਉਹਨਾਂ ਨੂੰ ਵੇਟ ਹੀ ਕਰਨੀ ਪੈਣੀ ਹੈ। ਬਟ nowadays when people know that our lives are much faster, ਕਹਿੰਦੇ ਅੱਜ ਕੱਲ੍ਹ ਲੋਕਾਂ ਨੂੰ ਪਤਾ ਕਿ ਸਾਡੀ ਲਾਈਫ ਬਹੁਤ ਫਾਸਟ ਹੈ than before, then they why to wait, then ਉਹ ਕਿਉਂ ਵੇਟ ਕਰਨ। so this is the main cause of the decrease of patience level in people, so ਇਹ ਇੱਕ ਮੇਨ ਕਾਰਨ ਹੈ ਤਾਂ ਕਰਕੇ ਲੋਕਾਂ ਦੇ ਵਿੱਚ ਪੇਸ਼ੈਂਸ ਲੈਵਲ ਘਟਦਾ ਜਾ ਰਿਹਾ ਹੈ। फोर्थ क्वेश्चन है लास्ट फॉलोअप है वट आर द पॉजिटिव एंड नेगेटिव इफेक्ट्स ऑफ वेटिंग ऑन सोसाइटी, कहते पॉजिटिव और नेगेटिव इफेक्ट की ने वेटिंग दे ऑन सोसाइटी के उपर। कहते फ्रॉम अ पॉजिटिव पॉइंट ऑफ व्यू आई थिंक दैट इट हैल्प्स टू डेवलप पेशेंस इन पीपल, कहते पेशेंस डेवलप होंगी है एंड सोसाइटी बिकम्स मोर टॉलरेंट, ठीक है। वैन पीपल आर विलिंग टू वेट फॉर अदर्स इट शोज़ दैट दे केयर फॉर दैम, जे कहते लोग मतलब कि किसी की वेट करते हैं दैन ये उन्होंने लिए केयर शो होंगी है दूसरों के लिए जिन्हों की वो वेट कर रहे होंगे आ। फ्रॉम अ नेगेटिव परसपैक्टिव आई थिंक वेटिंग कैन हैव डिजास्टरस इफैक्ट समटाइम्स, बहुत ज़्यादा बुरा इफैक्ट हो सकता है कभी कभी। कहते फॉर एग्जाम्पल इफ वी हैव टू वेट लॉन्ग फॉर एन एंबूलेंस द कॉन्सिक्वेंसिस फैटल हो सकते हैं। फैटल मतलब कि बहुत ज़्यादा भयानक रिजल्ट निकल सकता है, ठीक है। सो ये सीगे अज दे क्यू कार्ड ਦੇ ਫੋਲੋਅਪਸ ਕੁਐਸਚਨ। ਮੈਨੂੰ ਆਸ ਹੈ ਕਿ ਤੁਹਾਨੂੰ ਮੇਰੀ ਅੱਜ ਦੀ ਕਲਾਸ ਵਧੀਆ ਲੱਗੀ ਹੋਵੇਗੀ। ਜੇ ਤੁਹਾਨੂੰ ਮੇਰੀ ਅੱਜ ਦੀ ਕਲਾਸ ਵਧੀਆ ਲੱਗੀ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਓਕੇ ਫਰੈਂਡਸ, ਮਿਲਦੇ ਹਾਂ ਨਵੇਂ ਕਿਊ ਕਾਰਡ ਦੇ ਨਾਲ। ਬਾਏ ਬਾਏ।